ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਸਾਰਿਆਂ ਨਾਲ ਡੋਨਟ ਦੀ ਰੈਸਪੀ ਹੈ ਜਿਹੜੀ ਸ਼ੇਅਰ ਕਰੂੰਗੀ। ਇਹਦੇ ਲਈ ਇਹ ਇਨਗਰੀਡੀਐਂਟ ਚਾਹੀਦੇ ਨੇ ਆਪਾਂ ਨੂੰ। ਅੱਗੇ ਮੈਂ ਤੁਹਾਨੂੰ ਦੱਸਦੀ ਹਾਂ ਕੀ ਚਾਹੀਦਾ। ਸੋ ਇੱਥੇ ਮੈਂ ਮੈਦਾ ਲਿਆ ਜੀ, ਅੱਧੀ ਕੁ ਕੌਲੀ ਲਈ ਆ। ਤੁਸੀਂ ਆਪਣੇ ਹਿਸਾਬ ਦੇ ਨਾਲ ਲੈ ਸਕਦੇ ਹੋ ਜਿੰਨਾ ਤੁਸੀਂ ਫੈਮਿਲੀ ਮੈਂਬਰ ਜਿੰਨੇ ਤੁਸੀਂ ਬਣਾਉਣਾ ਚਾਹੁੰਦੇ ਹੋ। ਸੋ ਜਿੰਨਾ ਆਪਾਂ ਨੇ ਮੈਦਾ ਲਿਆ ਉਹ ਤੋਂ ਹਾਫ ਕੁਆਂਟੀਟੀ ਦਾ ਆਪਾਂ ਇੱਥੇ ਪੀਸੀ ਹੋਈ ਚੀਨੀ ਲਈ ਹੈ ਜੀ। ਸੋ ਇਹਦੇ ਵਿੱਚ ਮੈਂ ਪਾਉਂਗੀ 1/4 ਟੇਬਲ ਸਪੂਨ ਬੇਕਿੰਗ ਸੋਡਾ ਅਤੇ ਅੱਧਾ ਕੁ ਚਮਚ ਆਪਾਂ ਬੇਕਿੰਗ ਪਾਊਡਰ ਦਾ ਪਾ ਲਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ। ਤੁਸੀਂ ਆਪਣੇ ਹਿਸਾਬ ਦੇ ਨਾਲ ਆਪਣੇ ਇਨਗਰੀਡੀਐਂਟ ਲੈ ਸਕਦੇ ਹੋ। ਸੋ ਉਸ ਤੋਂ ਬਾਅਦ ਇਹਦੇ ਵਿੱਚ 1 ਚਮਚ ਮੈਂ ਘਿਓ ਦਾ ਐਡ ਕਰੂੰਗੀ। ਜੇ ਤੁਹਾਡੇ ਕੋਲ ਦੇਸੀ ਘਿਓ ਤੁਸੀਂ ਦੇਸੀ ਘਿਓ ਐਡ ਕਰ ਸਕਦੇ ਹੋ। ਜੇ ਤੁਸੀਂ ਰਿਫਾਈਨਡ ਕਰਨਾ ਚਾਹੁੰਦੇ ਤਾਂ ਰਿਫਾਈਨਡ ਕਰ ਸਕਦੇ ਹੋ। ਸੋ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹ ਆਪਾਂ ਬਿਨਾਂ ਐਗ ਤੋਂ ਅਤੇ ਬਿਨਾਂ ਯੀਸਟ ਤੋਂ ਬਣਾ ਰਹੇ ਹਾਂ। ਸੋ ਜੇਕਰ ਤੁਹਾਡੇ ਕੋਲ ਯੀਸਟ ਨਹੀਂ ਹੈਗਾ ਤਾਂ ਤੁਸੀਂ ਉਹਦੇ ਜਗ੍ਹਾ 'ਤੇ ਆਪਾਂ ਦਹੀਂ ਯੂਜ਼ ਕਰ ਸਕਦੇ ਹਾਂ। ਸੋ ਇੱਥੇ ਮੈਂ ਵੀ ਇਹੀ ਕਰ ਰਹੀ ਹਾਂ। ਸੋ ਦਹੀਂ ਦੇ ਨਾਲ ਮੈਂ ਇੱਥੇ ਆਟਾ ਗੁੰਨੂੰਗੀ ਜੀ ਚੰਗੀ ਤਰ੍ਹਾਂ। ਆਟਾ ਉੱਦਾਂ ਹੀ ਨੋਰਮਲ ਗੁੰਨਣਾ ਜਿੱਦਾਂ ਆਪਾਂ ਰੋਟੀ ਬਣਾਉਣ ਦੇ ਲਈ ਗੁੰਨਦੇ ਹਾਂ। ਸੋ ਚੰਗੀ ਤਰ੍ਹਾਂ ਆਟਾ ਗੁੰਨ ਕੇ ਇਹਨੂੰ ਢੱਕ ਕੇ ਰੱਖ ਦਾਂਗੇ ਜੀ। ਬਿਲਕੁਲ ਇਹ 'ਚ ਹਵਾ ਨਹੀਂ ਪੈਣੀ ਚਾਹੀਦੀ। 1 ਘੰਟੇ ਦੀ ਰੈਸਟ ਦੇ ਲਈ ਆਪਾਂ ਨੇ ਆਟਾ ਰੱਖਣਾ ਕਿਉਂਕਿ ਫਿਰ ਚੰਗੀ ਤਰ੍ਹਾਂ ਫੁੱਲ ਜਾਊਗਾ ਆਪਣਾ। ਸੋ ਉਹ ਤੋਂ ਬਾਅਦ ਮੈਂ ਬੇਲ ਲੈਣਾ। ਦੇਖ ਲਓ ਇਹਦੀ ਗੁਲਾਈ ਕਿੱਡੀ ਕੁ ਮੋਟੀ ਰੱਖਣੀ ਆ। ਸੋ ਇਹਦੇ ਵਿੱਚ ਫਿਰ ਆਪਾਂ ਹੁਣ ਡੋਨਟ ਦੀ ਸ਼ੇਪ ਦੇਵਾਂਗੇ। ਇੱਥੇ ਮੈਂ ਬਾਊਲ ਲਿਆ, 1 ਕੌਲੀ ਲਈ ਆ ਮਤਲਬ ਉਹਦੇ ਨਾਲ ਮੈਂ ਡੋਨਟ ਦੀ ਸ਼ੇਪ ਦਊਂਗੀ। ਜੇਕਰ ਤੁਹਾਡੇ ਕੋਲ ਡੋਨਟ ਮੇਕਰ ਆ ਤੁਸੀਂ ਉਹਦੇ ਨਾਲ ਦੇ ਸਕਦੇ ਹੋ, ਪਰ ਜੇ ਆਪਣੇ ਕੋਲ ਨਹੀਂ ਹੈਗਾ ਤਾਂ ਵੀ ਘਬਰਾਉਣ ਦੀ ਲੋੜ ਨਹੀਂ। ਆਪਾਂ ਕੌਲੀ ਦੇ ਨਾਲ ਹੀ ਆਪਾਂ ਸ਼ੇਪ ਦੇ ਸਕਦੇ ਹਾਂ। ਸੋ ਸੈਂਟਰ ਦੇ ਵਿੱਚ ਮੈਂ ਇੱਥੇ ਇੱਕ ਪਲਾਸਟਿਕ ਦਾ ਢੱਕਣ ਲਿਆ, ਉਹਦੇ ਨਾਲ ਮੈਂ ਸੈਂਟਰ ਦੇ ਵਿੱਚੋਂ ਇਹਨੂੰ ਸ਼ੇਪ ਦੇ ਦੂੰਗੀ ਡੋਨਟ ਦੀ। ਠੀਕ ਹੈ ਜੀ। ਉਸ ਤੋਂ ਬਾਅਦ ਇੱਕ ਸਾਈਡ 'ਤੇ ਮੇਰੇ ਕੋਲ ਹੁਣ ਘੱਟ ਸਪੇਸ ਸੀ ਤਾਂ ਉੱਥੇ ਮੈਂ ਕੌਲੀ ਨਹੀਂ ਯੂਜ਼ ਕਰੂੰਗੀ। ਉੱਥੇ ਮੈਂ ਹੁਣ ਗਲਾਸ ਦੇ ਨਾਲ ਸ਼ੇਪ ਦੇ ਲੂੰਗੀ ਅਤੇ ਉੱਦਾਂ ਹੀ ਸੈਂਟਰ ਦੇ ਵਿੱਚ ਪਲਾਸਟਿਕ ਦੇ ਢੱਕਣ ਦੇ ਨਾਲ ਉਹਨੂੰ ਸ਼ੇਪ ਦੇ ਲੂੰਗੀ। ਸੋ ਉਸ ਤੋਂ ਬਾਅਦ ਜਿਹੜਾ ਐਕਸਟਰਾ ਉਹਨੂੰ ਕੱਢ ਲੈਣਾ ਜੀ। ਫਿਰ ਇਹਦਾ ਵੀ ਆਪਾਂ ਇੱਕ ਡੋਨਟ ਤਿਆਰ ਕਰ ਲੈਣਾ। ਇਹਨੂੰ ਵੀ ਪੇੜਾ ਕਰਕੇ ਇਹਨੂੰ ਵੀ ਉੱਦਾਂ ਹੀ ਬੇਲ ਕੇ ਥੋੜ੍ਹਾ ਜਿਹਾ ਨੀਚੇ ਮੈਦਾ ਲਗਾ ਸਕਦੇ ਹੋ ਜਾਂ ਪਿਸੀ ਹੋਈ ਚੀਨੀ ਉਹ ਲਗਾ ਸਕਦੇ ਹੋ ਤੁਸੀਂ ਵੀ ਇਹ ਚਿਪਕੇ ਨਾ। ਸੋ ਜਿੱਦਾਂ ਮੈਂ ਕਰ ਰਹੀ ਹਾਂ। ਸੋ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਉੱਦਾਂ ਹੀ ਫਿਰ ਥੋੜ੍ਹਾ ਜਿਹਾ ਫਲੈਟ ਕਰਕੇ ਬੇਲ ਜੇ ਲੈਣਾ। ਆਪਣੀ ਫਿੰਗਰਸ ਦੇ ਨਾਲ ਹੀ ਕਰ ਸਕਦੇ ਹੋ ਤੁਸੀਂ। ਸੋ ਉੱਦਾਂ ਹੀ ਆਪਾਂ ਸ਼ੇਪ ਦੇਵਾਂਗੇ ਅਤੇ ਸੈਂਟਰ ਦੇ ਵਿੱਚੋਂ ਵੀ। ਸੋ ਇਹ ਡੋਨਟ ਦੀ ਸ਼ੇਪ ਆ ਜਿਹੜੀ ਕਿ ਆਲਮੋਸਟ ਰੈਡੀ ਹੋ ਚੁੱਕੀ ਆ। ਹੁਣ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ ਜੀ। ਇੱਧਰ ਮੈਂ ਘਿਓ ਆਪਣਾ ਗਰਮ ਹੋਣਾ ਰੱਖ ਦਿੱਤਾ ਹੈ। ਇੱਥੇ ਮੈਂ ਰਿਫਾਈਨਡ ਲਿਆ, ਤੁਸੀਂ ਜਿਹੜਾ ਮਰਜ਼ੀ ਲੈ ਸਕਦੇ ਹੋ, ਤੇਲ ਵੀ ਲੈ ਸਕਦੇ ਹੋ। ਸੋ ਸੈਂਟਰ ਦੇ ਵਿੱਚੋਂ ਇਹਨਾਂ ਨੂੰ ਰਿਮੂਵ ਕਰ ਦਾਂਗੇ। ਬਿਲਕੁਲ ਡੋਨਟ ਦੀ ਸ਼ੇਪ ਆ ਚੁੱਕੀ ਹੈ ਜੀ। ਸੋ ਇਹਨਾਂ ਨੂੰ ਹੁਣ ਆਪਾਂ ਫਰਾਈ ਕਰਾਂਗੇ ਗੋਲਡਨ ਬਰਾਊਨ ਹੋਣ ਤੱਕ। ਪਹਿਲਾਂ ਚੈੱਕ ਕਰਾਂਗੇ ਜੀ ਚੰਗੀ ਤਰ੍ਹਾਂ ਆਪਣਾ ਘਿਓ ਆ ਜਿਹੜਾ ਗਰਮ ਹੋ ਚੁੱਕਿਆ। ਸੋ ਇੱਥੇ ਗਰਮ ਹੋ ਚੁੱਕਿਆ ਜੀ ਘਿਓ। ਸੋ ਇਹਦੇ ਵਿੱਚ ਹੁਣ ਮੈਂ ਫਰਾਈ ਕਰਨ ਦੇ ਲਈ ਆਪਣੇ ਸਾਰੇ ਡੋਨਟਸ ਪਾ ਦਾਂਗੇ ਅਤੇ ਇਹਨਾਂ ਨੂੰ ਗੋਲਡਨ ਬਰਾਊਨ ਕਰ ਲਾਂਗੇ, ਚੰਗੀ ਤਰ੍ਹਾਂ ਫਰਾਈ ਕਰਾਂਗੇ। ਠੀਕ ਹੈ, ਰੈਸਪੀ ਵਧੀਆ ਲੱਗ ਰਹੀ ਹੈ ਤਾਂ ਪਲੀਜ਼ ਲਾਈਕ ਕਰਨਾ ਨਾ ਭੁੱਲਿਓ। ਸੋ ਇੱਥੇ ਮੈਂ ਚਮਚ ਦੇ ਨਾਲ ਹੀ ਇੱਕ ਦੂਜੇ ਦੇ ਉੱਤੇ ਉਹਨਾਂ ਦੇ ਡੋਨਟਸ ਦੇ ਉੱਤੇ ਗਰਮ ਤੇਲ ਪਾ ਰਹੀ ਹਾਂ। ਸੋ ਇਹਨਾਂ ਨੂੰ ਜ਼ਿਆਦਾ ਨਹੀਂ ਹਿਲਾਉਣਾ, ਬਸ ਉੱਦਾਂ ਹੀ ਹਲਕਾ ਜਿਹਾ ਉੱਪਰ ਤੇਲ ਪਾਉਂਦੇ ਰਹਿਣਾ। ਬਸ ਜ਼ਿਆਦਾ ਇਹਨਾਂ ਨੂੰ ਛੇੜਖਾਨੀਆਂ ਨਹੀਂ ਕਰਨੀਆਂ। ਸੋ ਹਲਕਾ ਜਿਹਾ ਤੇਲ ਉੱਪਰ ਪਾਈ ਜਾਣਾ। ਸੋ ਜਦੋਂ ਇੱਕ ਸਾਈਡ ਤੋਂ ਬਰਾਊਨ ਹੋ ਜਾਊਗਾ ਤਾਂ ਉਹਨਾਂ ਨੂੰ ਆਪਾਂ ਸਾਈਡ ਚੇਂਜ ਕਰ ਦਾਂਗੇ। ਸੋ ਆਹ ਦੇਖੋ ਜੀ ਹਲਕੇ ਜਿਹੇ ਫਲਫੀ ਹੋ ਰਹੇ ਨੇ ਕਿਉਂਕਿ ਇਹਨਾਂ ਵਿੱਚ ਆਪਾਂ ਬੇਕਿੰਗ ਸੋਡਾ ਪਾਇਆ ਹੋਇਆ ਹੈ। ਸੋ ਚੰਗੀ ਤਰ੍ਹਾਂ ਗੋਲਡਨ ਬਰਾਊਨ ਕਰ ਲਾਂਗੇ ਜੀ। ਉਸ ਤੋਂ ਬਾਅਦ ਸਾਈਡ 'ਤੇ ਮੈਂ ਇੱਥੇ ਚਾਕਲੇਟ ਆ ਜਿਹੜਾ ਕਿ ਮੈਲਟ ਕਰ ਰਹੀ ਹਾਂ। ਸੋ ਤੁਹਾਡੇ ਕੋਲ ਜੇ ਚਾਕਲੇਟਸ ਹੈਗੇ ਨੇ ਤੁਸੀਂ ਮੈਲਟ ਕਰ ਸਕਦੇ ਹੋ, ਜਿਹੜੀ ਵੀ ਤੁਹਾਡੇ ਕੋਲ ਚਾਕਲੇਟ ਅਵੇਲੇਬਲ ਆ। ਮੇਰੇ ਕੋਲ ਇੱਥੇ ਕੈਂਡੀਜ਼ ਸੀਗੀਆਂ ਚਾਕਲੇਟਸ ਵਾਲੀਆਂ। ਆਹ ਦੇਖੋ ਇਹਨਾਂ ਨੂੰ ਮੈਂ ਮੈਲਟ ਕਰੂੰਗੀ। ਜੇਕਰ ਆਪਾਂ ਡਬਲ ਬੋਇਲਰ ਪ੍ਰੋਸੈਸ ਦੇ ਨਾਲ ਆਪਾਂ ਕੁਛ ਵੀ ਚਾਕਲੇਟ ਮੈਲਟ ਕਰਦੇ ਹਾਂ ਤਾਂ ਉਹ ਘੱਟ ਨੀਚੇ ਲੱਗਦਾ। ਸੋ ਇੱਥੇ ਮੈਂ ਡਾਇਰੈਕਟ ਇਹਨੂੰ ਮੈਲਟ ਕਰ ਰਹੀ ਸੀ ਤਾਂ ਥੋੜ੍ਹਾ ਜਿਹਾ ਹਲਕਾ ਜਿਹਾ ਨੀਚੇ ਲੱਗ ਰਹੇ ਸੀ ਚਾਕਲੇਟਸ। ਸੋ ਉਹਦੇ ਵਿੱਚ ਮੈਂ ਹਲਕਾ ਜਿਹਾ ਫਿਰ ਦੁੱਧ ਮਿਕਸ ਕਰਕੇ ਉਹਨਾਂ ਨੂੰ ਮਿਕਸ ਕਰ ਲਿਆ ਸੀ। ਜੇਕਰ ਤੁਸੀਂ ਦੁੱਧ ਵੀ ਮਿਕਸ ਕਰ ਸਕਦੇ ਹੋ ਚਾਹੇ ਪਾਣੀ ਮਿਕਸ ਕਰ ਸਕਦੇ ਹੋ। ਸੋ ਚੰਗੀ ਤਰ੍ਹਾਂ ਮੈਲਟ ਕਰ ਲੈਣਾ, ਪਰ ਜੇ ਡਬਲ ਬੋਇਲਰ ਪ੍ਰੋਸੈਸ ਦੇ ਨਾਲ ਮੈਲਟ ਕਰੋਗੇ ਤਾਂ ਜ਼ਿਆਦਾ ਵਧੀਆ ਰਹਿੰਦਾ। ਚਾਹੇ ਓਵਨ 'ਚ ਤੁਸੀਂ ਮੈਲਟ ਕਰ ਸਕਦੇ ਹੋ। ਆਹ ਦੇਖੋ ਜੀ ਆਪਣੇ ਹੋ ਚੁੱਕੀ ਆ ਚਾਕਲੇਟ ਮੈਲਟ। ਸੋ ਇਹਦੇ ਵਿੱਚ ਹੁਣ ਆਪਾਂ ਡੋਨਟ ਵੀ ਆਪਣੇ ਆਲਮੋਸਟ ਗੋਲਡਨ ਬਰਾਊਨ ਹੋ ਚੁੱਕੇ ਨੇ। ਜੇਕਰ ਤੁਹਾਡੇ ਕੋਲ ਮਤਲਬ ਚਾਕਲੇਟ ਵਗੈਰਾ ਨਹੀਂ ਹੈਗਾ ਤੁਸੀਂ ਇੱਦਾਂ ਵੀ ਖਾ ਸਕਦੇ ਆ। ਇੱਦਾਂ ਵੀ ਬਹੁਤ ਟੇਸਟੀ ਲੱਗਦੇ ਆ, ਪਰ ਇਹਨੂੰ ਹੋਰ ਗਾਰਨਿਸ਼ ਅਤੇ ਉਹਦੀ ਲੁੱਕ ਵਧੀਆ ਦੇਣ ਦੇ ਲਈ ਆਪਾਂ ਇਹਨੂੰ ਚਾਕਲੇਟ ਸਿਰਪ ਉੱਪਰ ਲਗਾਵਾਂਗੇ। ਤੁਹਾਡੇ ਕੋਲ ਜਿਹੜਾ ਵੀ ਚਾਕਲੇਟ ਆ ਤੁਸੀਂ ਲਗਾ ਸਕਦੇ ਹੋ। ਜੇ ਵਾਈਟ ਆ ਵਾਈਟ ਲਗਾ ਸਕਦੇ ਹੋ, ਜੇ ਬਰਾਊਨ ਆ ਤਾਂ ਬਰਾਊਨ ਲਗਾ ਸਕਦੇ ਹਾਂ। ਸੋ ਇਹਦੇ ਵਿੱਚ ਆਪਾਂ ਡਿਪ ਕਰ ਦਾਂਗੇ। ਜਿਹੜੀ ਸਪੇਸ ਬਾਕੀ ਬਚਦੀ ਆ ਉਹਨਾਂ ਨੂੰ ਚਮਚ ਦੇ ਨਾਲ ਉਹਨੂੰ ਪੂਰਾ ਡੈਕੋਰੇਟ ਕਰ ਦੇਣਾ। ਸੋ ਇੱਦਾਂ ਹੀ ਤਿੰਨੋਂ ਡੋਨਟਸ ਜਿਹੜੇ ਮੇਰੇ ਬਣੇ ਨੇ ਇਹਨਾਂ ਨੂੰ ਮੈਂ ਚਾਕਲੇਟ ਸਿਰਪ ਦੇ ਵਿੱਚ ਇਹਨਾਂ ਨੂੰ ਰੈਡੀ ਕਰ ਲੂੰਗੀ ਜੀ। ਸੋ ਆਪਾਂ ਹੁਣ ਇਹ ਇੱਦਾਂ ਵੀ ਖਾ ਸਕਦੇ ਹਾਂ। ਜੇ ਆਪਾਂ ਨੂੰ ਹੋਰ ਗਾਰਨਿਸ਼ ਕਰਨਾ ਚਾਹੁੰਦੇ ਹਾਂ ਤਾਂ ਹੁਣ ਇਹਨੂੰ ਮੈਂ ਹੋਰ ਥੋੜ੍ਹਾ ਜਿਹਾ ਗਾਰਨਿਸ਼ ਕਰੂੰਗੀ। ਸੋ
ਮੇਰੇ ਕੋਲ ਆ ਸੌਂਫ ਆ, ਤੋਂ ਹੁਣ ਮੈਂ ਸੌਂਫ ਦੇ ਨਾਲ ਥੋੜ੍ਹਾ ਜਿਹਾ ਇਹਨੂੰ ਹੋਰ ਗਾਰਨਿਸ਼ ਕਰੂੰਗੀ। ਇਹਦੀ ਲੁੱਕ ਜਾਣੀ ਕਿ ਬਹੁਤ ਸੋਹਣੀ ਲੱਗਦੀ ਆ। ਮੈਂ ਵੀ ਫਸਟ ਵਾਰ ਟਰਾਈ ਕਰੇ ਸੀ, ਸੋ ਤੁਸੀਂ ਸਾਰੇ ਜਾਣੇ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਬਹੁਤ ਟੇਸਟੀ ਲੱਗਿਆ ਸਾਨੂੰ ਤੇ ਸਾਰੀ ਫੈਮਿਲੀ ਨੂੰ। ਆ ਦੇਖੋ ਜੀ ਮੇਰਾ ਬੇਬੀ ਆ ਚੁੱਕਿਆ। ਸੋ ਇਹਦੀ ਫਰਮਾਇਸ਼ 'ਤੇ ਇਹ ਬਣੇ ਨੇ, ਇਹਨੂੰ ਬਹੁਤ ਪਸੰਦ ਸੀ। ਦੇਖਣ ਨੂੰ ਤਾਂ ਇਹਨੂੰ ਵਧੀਆ ਲੱਗਦੀ ਹੁੰਦੀ ਹੈ ਚੀਜ਼, ਪਰ ਮਿੱਠਾ ਥੋੜ੍ਹਾ ਜਿਹਾ ਘੱਟੇ ਲਾਈਕ ਕਰਦਾ, ਪਰ ਕਾਫੀ ਬੱਚੇ ਲਾਈਕ ਵੀ ਕਰਦੇ ਆ। ਸੋ ਸਾਨੂੰ ਤਾਂ ਸਾਰੀ ਫੈਮਿਲੀ ਨੂੰ ਬਹੁਤ ਵਧੀਆ ਲੱਗੇ। ਤੁਸੀਂ ਸਾਰੇ ਜਾਣੇ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਕਿੱਦਾਂ ਲੱਗਿਆ ਤੁਹਾਨੂੰ। ਸੋ ਆਪਣਾ ਰਿਵਿਊ ਮੇਰੇ ਨਾਲ ਜ਼ਰੂਰ ਸ਼ੇਅਰ ਕਰਿਓ, ਅਤੇ ਹੋਰ ਕਿਸ ਦੇ ਰਿਗਾਰਡਿੰਗ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ ਮੈਨੂੰ ਜਲਦੀ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਦੱਸਿਓ। ਮਿਲਦੇ ਅਗਲੀ ਵੀਡੀਓ 'ਚ। ਬਾਏ ਬਾਏ ਫਰੈਂਡਸ।